हाँ जी वीरे की हाल चाल आ एंड बालोनी चैनल देखने दे लिए थोड़ा धन्यवाद आ। तुसीं अपना चैनल देखते हो, अपनी वीडियो देखते हो, थोड़ा बहुत बहुत धन्यवाद आ। ਜਿਹੜਾ ਵੀਰ नहीं देखता यार देखा करो जरूर वीरे, है ना। की फर्क पैंदा जे तुसीं वीडियो देख लोगे, मेरा एक व्यू ਵੱਜ जूगा। ते बाकी भाई आ देखो अपने बाई दी टी शर्टा दो लिया थी, एक कल तुहानूं दिखाती। ये तो मेड इन पंजाब लिखिया आउंदा, जिथे मेड इन इंडिया। तो आपां नूं वधिया लगदी वो चीज़, उस करके मैं लैना हुन्ना। बाकी अज दी जिहड़ी वीडियो आ इंटरस्टिंग वीडियो आ, फुल सिरा वीडियो आ। तो आपां जिहड़ा अपने वीडियो का आगाज़ जिवें कहंदे हुंदे भी शुरुआत आपां जिहड़ी करदे हां आपां आही शीशे तो करदे हां। ये बाहर लग्गिया होया साडे शैंक कोले, है ना। तो बाकी आपां अपने वाले भाई ट्रैक्टर दे बदलाउणे ने टायर, ठीक आ। ਇਹਦੇ ਮੂਹਰਲੇ टायर बदला के लेके आने ने, घस गए तो ਇਹਦੇ रिम दूए पवा के ਆਪਾਂ ਇਹਦੇ दूए टायर पवा के लेके आने। चलो अज ਤੁਹਾਨੂੰ अज ਦੀ ਵੀਡੀਓ ਦਿਖਾਉਂਦੇ ਆ। ਆਪਾਂ ਬਾਈ हेम वाले ਦੇ ਉਹਦੇ ਹੀ ਜਾਣਾ, ਉਹਨੂੰ ਫੋਨ ਕੀਤਾ ਸੀ, ਉਹ ਕਹਿੰਦਾ ਆ ਜਾਓ ਵੀਰੇ, ਠੀਕ। ਚਲੋ ਦੇਖਿਓ ਹੁਣ ਨਾਲ ਹੁੰਦੇ ਆਪਣੀ ਵੀਡੀਓ ਸਾਰੀ ਓਕੇ। ਆ ਇੱਕ ਆ ਚੀਜ਼ ਲਿਖਾ ਲਈ ਬਾਈ, ਇਹ ਸੱਚਾਈ ਆ, ਸੱਚਾਈ ਲਿਖਾਈ ਆ। ਕਹਿੰਦਾ ਜ਼ਿੰਦਗੀ ਦੀ ਹਾੜੀ ਸੌਣੀ ਵੇਚ ਵੱਟ ਕੇ, ਕਹਿੰਦਾ ਮੁੜਿਆ ਨਹੀਂ ਬਾਪੂ ਮੇਰਾ ਗਿਆ ਮੇਲੇ ਨੂੰ। ਸੱਚ ਗੱਲ ਆ ਵੀਰੇ, ਉਸ ਕਰਕੇ ਇਹ ਲਿਖਾਈ ਆ ਆਪਾਂ ਨੇ। ਠੀਕ ਆ ਜੀ, ਓਕੇ ਵੀਰੇ, ਧੰਨਵਾਦ। ਉਰੇ ਪਿੰਡੇ ਖੜੇ ਆ, ਜਿੱਦਾਂ ਬੰਦਾ ਚੱਕਣਾ ਤੀ ਉਹ ਕਰਦਾ ਮਗਰ ਸੁਣਨਾ, ਉਹਨੂੰ ਨਾਲ ਲੈ ਕੇ ਜਾਣਾ। ਆ ਜਾ ਸੋਨੇ ਓਏ, ਕਾਸ ਨੂੰ ਹਾਂ ਲਾਉਣ ਲੱਗ ਗਿਆ ਟੈਟੂਆਂ ਦੇ ਤੇਲ। ਹੈ ਕਿਹੜਾ ਖੋਪੇ ਵਾਲਾ ਲਾਉਣਾ ਹੁੰਦਾ? ਲੈ ਮੈਨੂੰ ਵੀ ਦੇ ਦੇ, ਮੈਂ ਵੀ ਲਾ ਲੈਣਾ। ਟੈਟੂ ਦਿਖਾ ਦੇ ਮੜੇ ਜੇ ਤੇਰੇ। ਐਂਡ ਪਾਲ ਕੰਮ ਕੀਤਾ ਪਿਆ ਹੈ। ਹਾਂ ਓਕੇ ਓਕੇ ਜਮੀ ਯਾਰ। ਚਲੋ ਫਿਰ ਚੱਲੀਏ, ਤੁਹਾਨੂੰ ਦਿਖਾਉਣੇ ਗਾ ਜਾ ਕੇ ਹੁਣ। ਹਾਂਜੀ ਵੀਰੇ ਆਪਾਂ ਆ ਕੇ ਖੰਨੇ ਤੇ ਹੁਣ ਇੱਥੋਂ ਸਮਰਾਲੇ ਵਾਲਾ ਰੋਡ ਤੋਂ ਦਿਖਾਉਂਦੇ ਆ। ਹੌਲੀ ਹੌਲੀ ਘੁਮਾਇਆ ਕਰ, ਹੌਲੀ ਹੌਲੀ ਜਾਂਦੇ ਹਾਂ ਰੋ ਯਾਰ। ਅਸੀਂ ਹੁਣ ਲੱਗਿਆ ਵਾ ਦਿੱਲੀ ਸਮਰਾਲਾ, ਇੱਧਰ ਨੂੰ ਸਮਰਾਲਾ, ਇੱਧਰ ਨੂੰ ਆਪਾਂ ਨੇ ਉਹਦੇ ਬਾਈ ਦੇ हेम वाले ਦੇ ਜਾਣਾ। ਸਮਰਾਲੇ ਆਓ ਸਿੱਧਾ ਦਿੱਲੀ। ਅੱਜ ਤਾਂ ਦਿੱਲੀ ਵੀ ਟਰੈਕਟਰ ਲੈ ਕੇ ਗਏ ਸੀ 1 ਸਾਲ। ਆਹ ਦਿੱਲੀ ਵਾਲਾ ਪੁਲ ਆ। ਤੇ ਜਦੋਂ ਆਪਣਾ ਮੋਰਚਾ ਸ਼ੁਰੂ ਹੋਇਆ ਸੀ ਨਾ, ਜਦ ਆਪਾਂ ਦਿੱਲੀ ਟਰੈਕਟਰ ਲੈ ਕੇ ਗਏ। ਤੇ ਬੱਸ ਵਾਲੇ ਭਾਈ ਰੁਕਦੇ ਨਹੀਂ ਹੁੰਦੇ। ਆਹ ਸਮਰਾਲੇ ਨੂੰ ਜਾਂਦਾ ਵੀ, ਇੱਥੋਂ ਆ ਪੁਲ ਚੜੂਗਾ ਸਿੱਧਾ ਸਮਰਾਲਾ। ਇਹ ਰੋਡ ਕਹਿੰਦੇ ਬਣ ਗਿਆ, ਪੁੱਛ ਲੈਂਦੇ ਆ ਵੀਰੇ। ਆਹ ਸਮਰਾਲੇ ਵਾਲਾ ਰੋਡ ਬਣ ਗਿਆ, ਆਹ ਸਮਰਾਲੇ ਵਾਲਾ ਰੋਡ ਬਣ ਗਿਆ ਪੂਰਾ, ਹੈ ਨਾ। ਠੀਕ ਆ, ਬਣ ਗਿਆ ਭਾਈ ਰੋਡ ਇਹ ਫੁੱਲ। ਨਹੀਂ ਮੈਨੂੰ ਹੋਰ ਕਿਸੇ ਪਾਸੇ ਦੀ ਜਾਣਾ ਪੈਣਾ ਸੀ। ਹੁਣ ਦਿਖਾਉਣਾ ਉਹ ਪੁਲ ਆ ਜਿਹੜਾ ਸਾਹਮਣੇ, ਸਿੱਧਾ ਸਮਰਾਲਾ। ਲਓ ਨਜ਼ਾਰੇ ਤੁਸੀਂ ਵੀ ਸਮਰਾਲੇ ਦੇ। ਬਾਕੀ ਤੁਹਾਨੂੰ ਹੁਣ ਜਾ ਕੇ ਦਿਖਾਉਣੇ ਆ ਬਾਈ ਸਮਰਾਲੇ। ਮੈਂ ਤੁਹਾਨੂੰ ਵੀਡੀਓ 'ਚ ਹਰ ਇੱਕ 'ਚ ਦੱਸਿਆ ਵੀ ਮੈਂ ਜਲਦੀ ਜੀ ਤੇ ਥੋੜ੍ਹੀ ਜਿਹੀ ਘੱਟ ਵੀਡੀਓ ਬਣਾ ਕੇ ਰਾਜੀ ਹਾਂ। ਬਸ ਉਹ ਸਾਹਮਣੇ ਵਾਲਾ ਪੁਲ ਜਿਹੜਾ ਜਾਂਦਾ ਉਹ ਸਮਰਾਲੇ ਜਾਊਗਾ ਕੰਨਿਓ। ਠੀਕ ਆ ਵੀਰੇ, ਓਕੇ। ਹਾਂਜੀ ਵੀਰੇ ਆਪਾਂ ਚੰਡੀਗੜ੍ਹ ਰੋਡ ਆ, ਆਹ ਚੰਡੀਗੜ੍ਹ ਰੋਡ ਆ ਵੀਰੇ। ਆਪਾਂ ਉਰੇ ਪਹੁੰਚ ਗਏ। ਉਹ ਸਾਹਮਣੇ ਆਪਣੇ ਆੜੀ ਦੀ ਦੁਕਾਨ ਆ ਉਹਦੀ, ਉਹ ਲਾਡੀ ਦੀ। ਆਪਾਂ ਉਹਨੂੰ ਅੱਜ ਮਿਲ ਕੇ ਚੱਲਦੇ ਹਾਂ, ਫੇਰ ਚਾਹ ਚੂ ਪੀ ਕੇ ਚੱਲਦੇ ਹਾਂ ਉਹਨਾਂ ਕੋਲੇ ਜੇ ਹੋਇਆ ਉਹ ਉੱਥੇ। ਉਹ ਲਾਡ ਸਾਹਮਣੇ ਆ, ਲਾਡ ਜਿੱਥੇ ਲਾਡ ਲਿਖਿਆ ਵਾ ਨਾ, ਉਹ ਦੁਕਾਨ ਆਪਣੇ ਆੜੀ ਦੀ ਹੋਇਆ। ਠੀਕ ਆ, ਮਿਲਦੇ ਆ। ਦੇਖਦੇ ਹੋਊਗਾ, ਦੇਖੀ ਕਿੰਨਾ ਖੁਸ਼ ਹੁੰਦਾ ਮੈਨੂੰ ਦੇਖ ਕੇ। ਕਿਵੇਂ ਆ ਸੋਢੀ ਹੋਣੀ ਨੇ, ਲਾਡੀ ਅੱਜ ਹੈ ਨਹੀਂ ਉਰੇ। ਕਿਵੇਂ ਸੋਢੀ ਓਏ, ਆ ਜਾ ਹੁਣ ਉਰੇ ਨੂੰ ਹੌਲੀ ਹੌਲੀ ਜੇ। ਕਿਵੇਂ ਜੇ ਟਕਾਇਆ ਵਾ, ਚਾਹ ਮੰਗਾ ਲਾ ਫਿਰ, ਬਹਿਣਾ ਮੈਂ 10 ਮਿੰਟ। ਲੈ ਵੀ ਆ ਕੇ ਕਹਾਂ ਲਾ ਦਾ। ਲਾਡੀ ਕਿੱਥੇ ਆ? ਉਰੀ ਆ
ਮਲਾ ਨੂੰ ਉਹ ਦੇ ਉੱਥੇ ਲਾ ਦੇਣਾ ਬਸ। ਤੇ ਹਾਂਜੀ ਵੀਰੇ ਆਪਾਂ ਪਹੁੰਚ ਗਏ ਸਮਰਾਲੇ ਤੇ ਬਾਈ ਨਾਲ ਆ ਜਾਓ ਤੁਹਾਨੂੰ ਮਿਲਾਉਂਗਾ। ਕਿਹੜੇ ਪਾਉਣੇ ਨੇ ਇਹਨਾਂ ਚੋਂ ਦੇਖ ਆਹ ਬੋਲੇ ਤੁਹਾਨੂੰ ਹਾਂ ਦੂਜੇ ਲੋਕ ਨੇ ਉਹ ਲੋਡ ਨੇ ਉਹ ਪਾਉਣੇ ਨੇ। ਹਾਂ ਹਾਂ ਚਲ ਆ ਜਾ ਮੇਰੇ ਦੀ ਰੱਖੀ ਵੀਡੀਓ ਦਾ ਦੇਖੋ ਵੀਰੇ। ਹੈ ਨਹੀਂ ਯਾਰ ਉਹਦੇ ਸੀਟਾਂ ਖਾਲੀਆਂ ਬਈਆਂ ਨੇ। ਉਹ ਮੈਨੂੰ ਲੱਗਦਾ ਉਧਰ ਗਰਾਊਂਡ 'ਚ ਗਿਆ ਮੈਂ ਬਾਈ। ਤੇ ਆਹ ਦੇਖੋ ਮੇਰਾ ਸ਼ਿਕਾਰੇ ਇੱਥੇ ਆ ਕੇ ਤਾਂ ਇਹੀ ਕਰਨ ਲੱਗ ਜਾਂਦਾ ਵੀ ਦੱਸ ਕਿਹੜੇ ਪਵਾਈਏ ਕਿ ਨਹੀਂ ਸੁਣਨੇ। ਸਹੀ ਗੱਲ ਐਂਡ ਦਾ ਕੰਮ ਆ ਬਾਈ ਉਹਦੇ ਬਾਈ ਉਹਨਾਂ ਨਾਲ ਆਪਣਾ ਪਿਆਰ ਬਹੁਤ ਟਾਈਮ ਹੁੰਦਾ। ਉਸ ਕਰਕੇ ਆਪਾਂ ਉਹ ਵੀ ਆਉਂਦੇ ਇਹਨਾਂ ਦਾ ਵੀ ਆਉਂਦਾ। ਆਹ ਦੇਖੋ ਹਲਾ ਐਂਡ ਇਹ ਕਿਆ ਗੀਤ ਨੂੰ ਬੋਲਣਾ ਉਹ ਵਾਲੇ ਆਪਾਂ ਬਸ ਠੀਕ ਆ ਬਾਈ ਓਕੇ। ਲਓ ਵੀ ਮਿੱਤਰੋ ਆਪਾਂ ਨੇ ਬਾਈ ਨਾਲ ਹੋ ਗਿਆ ਆਪਣਾ ਡਨ ਕੰਮ ਤੇ ਬਸ ਹੁਣ ਟਾਇਰ ਪਾਉਣ ਲੱਗਿਆ। ਠੀਕ ਆ ਬਾਈ ਥੋੜਾ ਜਿਹਾ ਬਿਜੀ ਅੱਜ ਗੱਡੀਆਂ ਗੁੱਡੀਆਂ ਵਾਲੀਆਂ ਨੇ ਆਪਾਂ ਗੱਲ ਨਹੀਂ ਕਰ ਸਕਦੇ ਤੇ ਚਲੋ ਠੀਕ ਆ ਓਕੇ। ਵੀਰੇ ਆਪਾਂ ਨੇ ਆਹ ਰਿਮ ਆਹ ਦੇਖ ਲਓ ਬਾਈ ਰੰਗ ਕਰਨ ਲੱਗਿਆ ਰਿਮਾਂ ਨੂੰ। ਹੁਣ ਸਪੇਸਰ ਵੀ ਚੱਕੇ ਜਾਣੇ ਨੇ ਕਿਉਂਕਿ ਰਿਮਾਂ ਦੇ ਵਿੱਚ ਨੇ ਤੇ ਟਾਇਰ ਆਪਾਂ ਨੇ ਪਵਾਉਣੇ ਆਹ ਟਾਇਰ। ਠੀਕ ਆ ਓਕੇ। ਲਓ ਵੀਰੇ ਟਾਇਰ ਆਪਣੇ ਵਾਲੇ ਦੇ ਪੈ ਗਏ ਤੇ ਬਾਕੀ ਬਲੌਗ ਦੀ ਹੁਣ ਕਰਦੇ ਆਪਾਂ ਐਂਡਿੰਗ। ਠੀਕ ਆ ਓਕੇ ਬਾਈ ਕਿਵੇਂ ਲੱਗਿਆ ਟਰੈਕਟਰ ਆਪਣਾ ਲੋਟ ਆਇਆ ਨਾ ਪੂਰਾ। ਬਾਈ ਉਹਨੇ ਆਪਣੇ ਏਰੀਏ ਦੇ ਹੀ ਨੇ ਤੇ ਚਲੋ ਹੁਣ ਆਪਾਂ ਪਿੰਡ ਚੱਲਦੇ ਹਾਂ। ਜੇ ਕੋਈ ਰਸਤੇ 'ਚ ਹੋਈ ਗੱਲਬਾਤ ਤਾਂ ਬਲੌਗ ਬਣਾ ਲਓ ਨਹੀਂ ਬਣਾਉਂਦਾ ਮੈਂ ਵੀਰੇ। ਚਲੋ ਠੀਕ ਆ ਓਕੇ। ਸੋਨੇ ਕਿਵੇਂ ਲੱਗਦੇ ਨੇ ਟਾਇਰ ਓਏ ਫੁੱਲ ਲੈ ਭਾਈ ਓਕੇ ਆ ਚਲੋ ਠੀਕ ਆ ਵੀਰੇ। ਆਪਾਂ ਆ ਗਿਆ ਇੱਧਰ ਆ ਦਾਣਾ ਮੰਡੀ ਆ ਪੁਲ ਤੇ ਆਪਾਂ ਇਹ ਖੰਨੇ ਦੀ ਦਾਣਾ ਮੰਡੀ ਆ। ਆਪਾਂ ਵਾਪਸ ਹੁਣ ਖੰਨੇ ਆ ਗਏ। ਘੈਂਟ ਲੱਗਦਾ ਟਾਇਰ ਕਮੈਂਟਾਂ 'ਚ ਦੱਸਿਓ ਬਾਈ ਯਾਰ ਸਾਰੇ ਜਾਣੇ। ਤੇ ਬਾਕੀ ਦੇਖ ਲਓ ਖੰਨਾ ਸ਼ਹਿਰ ਕਹੇ ਜਾ ਗਰਦੋ ਕਰਦੀ ਹੋਏ ਪਏ ਆ। ਹੌਲੀ ਕਰਦਾ ਉਰੇ ਦਾ ਵਾਲੀ ਮੰਡੀ ਕਰਕੇ ਕਰਦਾ ਯਾਰ ਬਾਈ। ਹੌਲੀ ਹੌਲੀ ਜਾਂਦੇ ਆ ਨਹੀਂ ਹੁਣ ਇੱਕ ਮੈਂ ਦੇਖਦਾ ਜੇ ਉਹ ਮਿਲ ਗਿਆ ਜਿਹੜਾ ਗੱਡੀ ਧੋਣ ਵਾਲਾ ਹੁੰਦਾ ਪ੍ਰੈਸ਼ਰ ਜਿਹਾ ਵਾਲਾ ਉਹ ਲੈ ਕੇ ਜਾਣਾ। ਤੇ ਬਾਕੀ ਅਸੀਂ ਬਰਗਰ ਖਾਣੇ ਆ। ਭੁੱਖ ਬਹੁਤ ਲੱਗੀ ਵੀ ਆ ਤੜਕੇ ਤੇ ਉਹਨੇ ਖਾਧਾ ਨਹੀਂ ਕੁਛ। ਇਹਦਾ ਕੰਮ ਕਰਨ ਨੂੰ ਬਹੁਤ ਟਾਈਮ ਲੱਗ ਗਿਆ। ਹੋਰ ਵੀ ਬੈਠ ਗਏ ਸਾਡੇ ਤਾਂ ਸਾਲੇ। ਚਲੋ ਉਹ ਕਰਦੇ ਆਪਾਂ ਗਾਹਾਂ ਜਾ ਕੇ ਬਣਾਉਣਾ ਮੈਂ ਵੀਡੀਓ ਚੰਗਾ ਬਲੌਗ ਆਪਣਾ ਗਾਹਾਂ ਕਰਦੇ ਆ ਜੀ। ਆਪਣਾ ਬਲੌਗ ਅਜੇ ਕੰਟੀਨਿਊ ਹੋਇਆ ਦੇਖੀ ਚੱਲਿਓ। ਐਂਡ ਪਾ ਲਾਉਣੀ ਕੀ ਕਰਦੇ ਅੱਜ ਸਾਡੇ ਪਿੰਡ ਦੇ ਮੁੰਡੇ ਜਿੰਨੇ ਵੀ ਨੇ ਐਂਡ ਪਾ ਲਾਉਣੀ ਉਹਨੇ ਲੱਗ ਸੋਨੇ ਉਹਨੇ ਵੀ ਐਂਡ ਪਾ ਲਾਉਣੀ ਨੇ ਕਿ ਨਹੀਂ ਸੋਨੇ। ਚੱਲ ਠੀਕ ਆ ਵੀਰੇ ਓਕੇ। ਆ 버ਗਰ ਵਾਈਟ ਆਏ ਸੀਗੇ ਜੀ। ਰਾਜਦੀਪ ਗਿਆ ਆਰਡਰ ਦੇਣ ਮੈਂ ਟਰੈਕਟਰ ਤੇ ਬੈਠਾ ਸੀ। ਚਲੋ ਦੇਖਦੇ ਕੀ ਆਰਡਰ ਦੇ ਕੇ ਆਉਂਦਾ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ। ਫਿਰ ਆਪਾਂ 버ਗਰ ਬਾਈਟ ਵਾਲਿਆਂ ਨੇ ਬਾਈਆਂ ਨੇ 버ਗਰ ਖਾਣ ਆ ਗਏ ਤੇ ਬਾਕੀ ਤੁਹਾਨੂੰ ਸੋਨੇ ਨੇ ਦੱਸ ਦਿੱਤਾ ਤੇ ਹੁਣ 버ਗਰ ਖਾ ਕੇ ਬਸ ਪਿੰਡ ਨੂੰ ਜਾਣਾ ਤੇ ਆਪਣੇ ਬਲੌਗ ਦਾ ਐਂਡ ਆ। ਮੇਰਾ ਵੀ ਟਰੈਕਟਰ ਤੁਹਾਨੂੰ ਜਿਹੜਾ ਕਰਨਾ ਹੀ ਪੈਣਾ ਨਾ ਤਾਂ ਹੀ ਸਾਈਡ ਤੇ ਠੀਕ ਆ ਬਾ ਠੀਕ ਆ ਸੋਨੇ ਲੈ ਸੋਨੇ ਕਰੀ ਨਾ